फतेह जी, तुहानू सारयां नू वेलकम ऑल टू आवर चैनल फिट सिंह। जिदा लास्ट टाइम तुहानू कहा सीगा कि मैं तुहानू मिलावांगा अपने वड्डे ब्रदर नाल, जिहड़े मेन रीज़न हैगे फिट सिंह दे नू फाउंड करन वास्ते ते बनाउन वास्ते। ते आई वुड से इज़ माई कोच, इज़ माई फ्रेंड, इज़ माई मेंटर एंड इज़ माई क्राइम पार्टनर। हाँ जी, जिवें लास्ट वीडियो च जोत ने कहा सीगा मेरा ब्रदर, जिवें इन्हें कह रहा मेरा क्राइम पार्टनर भी है, दोनों इकट्ठे जिम जाते हैं, इकट्ठे खाने पीने हैं, सब कुछ इकट्ठे करते हैं। असं दोनों ने रल के सेम चीज़ सारी की है, इकट्ठिया ने अपना मील प्रैप किए ने। इट मीनस असं दोनों देखने दो ते है एक हाँ। असी दोनों ने एज बीइंग वेरी नॉर्मल किदा इस फील्ड नू अडोप्ट किया, किदा इस फील्ड के आए, की रीज़न सी इस फील्ड के आने, फिट सिंह बनी किदा, हम आपको पूरा बताने की कोशिश करेंगे कि एक नॉर्मल पर्सन कैसे यहाँ पर पहुँच सकता है आप लोगों के बीच में थ्रू दिस प्लेटफॉर्म। इन अनदर वे, एक नॉर्मल पर्सन एक फिटनेस फ्रीक किदा बनिया, एक नॉर्मल पर्सन एक हेल्दी लाइफ नू लैके, एक एक्टिव लाइफ नू लैके किदा अगे वध्या। फिट सिंह एक बहुत एक नॉर्मल इंसान जिहड़ा बहुत ज़्यादा मोटा कोई काम ना कर सके, ते बॉडी शेमिंग दे थ्रू लंघिया होए, जिदा काफ़ी सारी एक्टिविटीज़ ना कर पाना, फिर डीमोटिवेट होना कि यार वो अगला कर पा रहे हैं, असी क्यों नहीं कर पा रहे हैं, लॉन्ग पीरियड्स ऑफ वर्क, इन शॉर्ट के मतलब जो काफ़ी सारी अबिलिटीज़ जो बाकी लोगों की सी नहीं कर पा रहे थे, सब तो मेन चीज़ अच्छे नहीं से लग रहे देखने, अच्छे नहीं लग रहे थे, पेट बाहर रहिंदा सीगा, डिसअपॉइंटेड रहिंदे सीगे, बहुत ज़्यादा किसी नाल इन्ना इंटरैक्ट नहीं हो पा रहे थे, कोई फंक्शन आंदा सी, कोई कुछ आंदा सी, असीं पेरेंट्स नूं कहिंदे सीगे कि तुसीं जाओ, नहीं असीं नहीं समझ लग रहे, कोई फैमिली जिदा कोई फैमिली च कोई फंक्शन आंदा सी स्पैशली, तो सानूं उत्थे जाना पैंदा सी, ते बहुत अनकंफर्टेबल फील हुंदा सी कि बहुत मोटे हैगे आ, कि सारिआं नूं इक्को गल लग रही है कि इन्नी इन्नी यंग एज दे विच वी दोनों जणे क्यों नहीं फिट है। बड़ा सी एक होर चीज़ ऐड ऑन करना चाहवा कि जेडे फिट नहीं हो पा रहे अस उन्हें डिसकरेज नहीं कर रहे, असं तो उन्हें इनकरेज कर रहे कि तुसी बैटर होवो, बट जे तुसी किसी रीज़न करके या फिर तुसी अपने आप मोटिवेट नहीं कर पा रहे हो करन ते, सो दैट्स योर चॉइस, बट ए साडी फीलिंग है ते जो असी फील किया है असी एक्सप्रेस कर रहे थानू, बट असी थानू ए नहीं कहांगे कि यू नीड टू स्टे फैट, नथिंग एज सच, बट जस्ट शेयरिंग आवर स्टोरी टू यू, आवर फीलिंग्स टू यू। तो इस तरीके साडा वेट करते करते ऑलमोस्ट दोनों का वेट साडा 95 kg तक पहुँच चुका सी, मोर और लैस यदा थोड़ा घट सीगा, मेरा थोड़ा ज़्यादा सीगा वेट, मैं 96-97 तक टच करके आया हाँ। तो ये जर्नी इदा फिट सिंह की स्टार्ट हुई है इतों की, तो हूँ असं तुम दसांगे फैट टू फिट होने वास्ते साढ़े सब तो पहले स्टैप्स की सीगे। फेस के असी चेंज करना खुद नू, पहले सब तो मोस्ट इंपॉर्टेंट एको चीज़ है कि तेरा माइंडसेट होना चाहिए, जो तेरा माइंडसेट होएगा जो करना चाहोगे नहीं यार असी इस बाउंडेशन तो बाहर निकलना है, फैट जोन तो बाहर निकलना, खुद नू इन्ना कैपेबल बनाना है कि यस वी कैन डू दैट, सो दैट्स वे सब तो पहला अपना माइंड स्ट्रोंग करना पड़ेगा सानू कि हाँ जी, क्योंकि इन्नी ओवर ईटिंग होंगी है, सब कुछ है, दिहाड़ी के तीन तीन मेन जो मील्स होंगे ने, उस तो बाद भी कुछ ना कुछ यहोजा कुछ खाने जी कर रहा है या पिज्जा कुछ यहोजा, कोई गल नहीं पिज्जे के चक्कर करके उस लैवल से सके क्योंकि कुछ देखना नहीं, लंच खत्म किया, चलो जी हम पिज्जा खा लिया, ए खा लिया वो खा लिया, कुछ नहीं एक तरह का कि पेट में एक टैंकी बना रखा सगा कि जो आंदा बिच पाई जाओ पाई जाओ पाई जाओ बस। फिर असी उस तो बाद की किया, असी अपनी जर्नी स्टार्ट की कि हुण असी एक सिंह एक फिट किदा होएगा, फैट टू फिट की जर्नी किदा असी लैनी है, किदा करिए कुछ नहीं पता सीगा, बट जर्नी स्टार्ट करनी है, फिट होना है, बस इको जनून सीगा कि फिट होना है, फिट होना है, फिट होना है। उस तो बाद सानू कुछ नहीं सी पता की करना है, किदा शुरू करिए, नहीं मनोगे कि असी तो ए तक नहीं सोचे कि मतलब कि रनिंग करनी चाहिए, साइकिलिंग करनी चाहिए, भी नहीं पता पता असी सब तो पहला असी की स्टैप शुरू किया अपना, सब तो पहला असी बाहर का जंक बंद किया, अपने जो घर च बन रहा सी कर रहे सी वो खा रहे सीगे, असी जंक बंद किया, सोचा कि चलो शामी थोड़ी वॉक शुरू करिए,
1 ਕਿਲੋਮੀਟਰ 2 ਕਿਲੋਮੀਟਰ ਦੀ ਵਾਕ ਸ਼ੁਰੂ ਕਰੀਏ, ਨੌਲੇਜ ਨਹੀਂ ਸੀਗੀ, ਕੁਛ ਨਹੀਂ ਸੀਗਾ। ਸਭ ਤੋਂ ਪਹਿਲਾ ਸਟੈਪ ਅਸੀਂ ਇਹ ਲਿੱਤਾ, ਅਸੀਂ ਆਪਣਾ ਜੋ ਵੀ ਫਾਲਤੂ ਦਾ ਗੰਦ ਮਲੰਦ ਖਾਂਦੇ ਸੀਗੇ ਨਾ, ਆਪਾਂ ਉਹ ਘਟਾਉਣਾ ਸ਼ੁਰੂ ਕੀਤਾ। ਮੈਂ ਨਹੀਂ ਕਹਾਂਗਾ ਬੰਦ ਕਰਨਾ ਸ਼ੁਰੂ, ਅਸੀਂ ਹੁਣੇ ਤੱਕ ਬੰਦ ਨਹੀਂ ਕਰ ਰਹੇ, ਇਸ ਤੋਂ ਬਾਅਦ ਅਸੀਂ ਪੱਕਾ ਆਪਣੇ ਆਪ ਨੂੰ ਟ੍ਰੀਟ ਦੇਵਾਂਗੇ ਕਿ ਅਸੀਂ ਕੁਝ ਵਧੀਆ ਕੀਤਾ ਹੁਣੇ। ਹਾਂਜੀ, ਫਿਰ ਅਸੀਂ ਕੀ ਕੀਤਾ, ਵਾਕ ਵਗੈਰਾ ਸ਼ੁਰੂ ਕੀਤੀ ਥੋੜ੍ਹੇ। ਚਲੋ ਜੀ, 1-2 ਵੀਕਸ ਦੇ ਵਿੱਚ ਰਿਜ਼ਲਟਸ ਆਉਣੇ ਸ਼ੁਰੂ ਹੋਏ, ਹੌਲੀ ਹੌਲੀ ਕਰਕੇ 2-3 ਕੇ ਜੀ ਵੇਟ ਡਰੋਪ ਹੋਣਾ ਸ਼ੁਰੂ ਹੋਇਆ। ਖੁਸ਼ੀ ਹੋਈ, ਹਾਂਜੀ ਕੁਛ ਘਟਿਆ, ਬਟ ਇੰਨੇ ਓਵਰ ਵੇਟ ਦੇ ਵਾਸਤੇ 2-3 ਕੇ ਜੀ ਕੋਈ ਫਰਕ ਨਹੀਂ ਪਾਉਂਦਾ। ਕਰਦੇ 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 ਡਿਸਅਪੁਆਇੰਟਡ, ਫਿਰ ਰਿਜ਼ਲਟਸ ਆਉਣੇ ਬੰਦ ਹੋ ਗਏ। ਹੁਣ ਸੋਚਿਆ ਹੁਣ ਕੀ ਕਰੀਏ ਕੀ ਕਰੀਏ। ਇਹ ਸਭ ਤੋਂ ਕਰੂਸ਼ਲ ਪੁਆਇੰਟ ਹੁੰਦਾ ਹੈ ਜਦੋਂ ਤੁਹਾਨੂੰ ਲੱਗਦਾ ਕਿ ਤੁਹਾਡਾ ਵੇਟ ਰਿਡਿਊਸ ਹੋਣਾ ਬੰਦ ਹੋ ਗਿਆ। ਵੈਨ ਇਟ ਸਟੋਪ ਐਟ ਅ ਸਰਟਨ ਪੁਆਇੰਟ, ਦਿਸ ਡੀਮੋਟੀਵੇਟਸ ਯੂ ਮੋਰ। ਯੈਸ, ਯੂ ਵੁੱਡ ਸੇ ਆਈ ਹੈਵ ਡਨ ਸੋ ਮਚ, ਮੈਨੇ ਇਤਨਾ ਸਭ ਕੁਝ ਕੀਆ, ਯੇ ਕੀਆ, ਵੋ ਕੀਆ, ਫਲਾਨਾ ਟਮਕਾਨਾ, ਉਹਦੀ ਸੁਣੀ, ਇਹਦੀ ਸੁਣੀ, ਉੱਥੇ ਦੇਖਿਆ, ਇੱਥੇ ਦੇਖਿਆ, ਇਸ ਤੋਂ ਬਾਅਦ ਮੈਂ ਕਿੱਥੇ ਰੁਕਿਆ? ਵੇਅਰ ਹੈਵ ਆਈ ਲੈਕ ਮਾਈ ਸੈਲਫ? ਹਾਓ ਦਿਸ ਥਿੰਗ ਸਟੋਪ, ਹਾਓ ਦ ਫੈਟ ਲੋਸ ਸਟੋਪ, ਹਾਓ ਦ ਵੇਟ ਸਟੋਪ, ਵਾਈ ਆਈ ਕੈਨ ਨੋਟ ਸੀ ਮੋਰ ਆਫ ਰਿਜ਼ਲਟਸ ਇਨ ਮੀ। ਉਹਦਾ ਰੀਜ਼ਨ ਇਹ ਸੀਗਾ, ਕਿਉਂ ਸਟੱਡੀ ਨਹੀਂ ਸੀ, ਨੌਲੇਜ ਨਹੀਂ ਸੀ, ਕੁਛ ਨਹੀਂ ਸੀ। ਜੋ ਦੇਖਿਆ ਪਤਾ ਲੱਗਿਆ, ਦਿਮਾਗ ਨੇ ਸੋਚਿਆ ਕਰਤਾ, ਬਟ ਫਿਰ ਸੋਚਿਆ ਕਿ ਹੁਣ ਰਿਜ਼ਲਟ ਚਾਹੀਦੇ ਨੇ, ਪ੍ਰੋਪਰ ਰਿਜ਼ਲਟ ਚਾਹੀਦੇ ਆ। ਕੀ ਹੁੰਦਾ ਸਭ ਕੁਛ, ਸਟੱਡੀ ਸ਼ੁਰੂ ਕੀਤੀਆਂ, ਔਨਲਾਈਨ ਰਿਸਰਚ ਸ਼ੁਰੂ ਕੀਤੇ, ਯੂਟਿਊਬ 'ਤੇ ਕੁਛ ਲੈਜੈਂਡਸ ਨੂੰ ਫੋਲੋ ਕੀਤਾ। ਅਸੀਂ ਲੈਜੈਂਡ ਤਾਂ ਕਹਿੰਦੇ ਹਾਂ ਕਿ ਉਹਨਾਂ ਕੋਲ ਪ੍ਰੋਪਰ ਇੰਸਪਾਇਰ ਕੀਤਾ, ਪ੍ਰੋਪਰ ਨੌਲੇਜ ਦਿੱਤੀ, ਸਭ ਕੁਛ। ਫਿਰ ਸਟੱਡੀਜ਼ ਕਰਨੀ ਸ਼ੁਰੂ ਕੀਤੀਆਂ, ਡੀਪ, ਹੋਰ ਡੀਪ ਜਾਣਾ ਸ਼ੁਰੂ ਕੀਤਾ, ਪ੍ਰੋਪਰ ਖੁਦ ਨੂੰ ਸਮਝਣ ਦੀ ਕੋਸ਼ਿਸ਼, ਖੁਦ ਨੂੰ, ਬਾਡੀ ਨੂੰ ਸਮਝਣ ਦੀ ਟਰਾਈ ਕੀਤੀ ਕਿ ਬਾਡੀ ਕੀ ਹੈ, ਕਿੱਦਾਂ ਚੱਲਦਾ, ਬਾਡੀ ਦਾ ਮਕੈਨਿਜ਼ਮ ਕੀ ਹੈ, ਕਿੱਦਾਂ ਵਰਕ ਕਰਦਾ, ਕੀ ਖਾਣਾ ਹੈ, ਕੀ ਨਹੀਂ ਖਾਣਾ, ਕੀ ਮੈਕਰੋਸ ਕੀ ਹੈ, ਮਾਈਕਰੋਸ ਕੀ ਹੈ। ਫਿਰ ਉਹਦੇ ਨਾਲ ਅਸੀਂ ਆਪਣੀ ਬਾਡੀ ਨੂੰ ਚਲਾਉਣਾ ਸ਼ੁਰੂ ਕੀਤਾ। ਫਿਰ ਸੋਚਿਆ, ਪਤਾ ਲੱਗਿਆ, ਸਟੱਡੀਜ਼ ਕੀਤੀਆਂ, ਡਾਇਟ ਦੀ ਲੋੜ ਹੈ, ਡਾਇਟ ਬਹੁਤ ਜ਼ਰੂਰੀ ਹੈ, ਡਾਇਟ ਫੋਲੋ ਕਰਨੀ, ਨਾਲ ਵਰਕਆਊਟਸ ਕਰਨੇ। ਸਾਰੀ ਗੱਲਾਂ ਨੇ ਇਸ ਗੱਲ ਤੇ ਕੱਟ ਰਿਹਾ, ਜੋ ਅਸੀਂ ਡਾਇਟ ਕਹਿ ਰਹੇ ਦਾ ਮਤਲਬ ਐ ਨਹੀਂ ਭੁੱਖ ਹੜਤਾਲ ਨੰਗੇ ਭੁੰਗੇ ਜਾਂ ਬਹਿ ਜਾਓ ਕਿ ਕੁਝ ਖਾਣਾ ਨਹੀਂ। ਡਾਇਟ ਸੁਣਿਆ ਬਈ ਛੱਡ ਦਿਓ ਖਾਣਾ, ਆਹ ਮੀਲ ਸਕਿਪ ਕਰ ਦਿਓ, ਉਹ ਮੀਲ ਸਕਿਪ ਕਰ ਦਿਓ, ਦਿਸ ਇਜ਼ ਦਾ ਵਰਸਟ ਥਿੰਗ ਐਵਰ ਟੂ ਡੂ। ਇਹ ਕੰਮ ਨਹੀਂ ਹੈ। ਡਾਇਟ ਮੀਨਸ ਜੋ ਘਰ ਦੇ ਪ੍ਰੋਪਰ ਖਾਣੇ ਨੇ ਉਹਨੂੰ ਬੈਲੈਂਸ ਕਰਕੇ ਖਾਣਾ, ਉਹਨੂੰ ਕੁਆਂਟਿਟੀ ਸੈੱਟ ਕਰਕੇ ਖਾਣਾ। ਜਿਵੇਂ ਪਹਿਲਾਂ ਖਾਂਦੇ ਸੀ, ਹਾਂਜੀ ਦੁਪਹਿਰੇ ਜੀ 5 ਪਰੌਂਠੇ ਆਉਣ ਦਿਓ, 4 ਪਰੌਂਠੇ ਆਉਣ ਦਿਓ, ਸਵੇਰੇ 3 ਪਰੌਂਠੇ। ਅਸੀਂ ਜਾਨਵਰ ਬਣੇ ਹੋਏ ਸੀਗੇ। ਸਹੀ ਗੱਲ ਹੈ, ਬਹੁਤ ਲੋਕ ਕਹਿਣਾ ਨਹੀਂ ਚਾਹੁੰਦੇ ਕਿ, ਬਟ ਹੈ, ਇਹ ਸੱਚੀ ਹੈ। ਡੰਗਰਾਂ ਵਾਂਗੂ ਡੱਫੀ ਚਲੋ, ਡੱਫੀ ਚਲੋ, ਕੀ ਕਰ ਰਹੇ ਗੇ, ਖਾਈ ਜਾ ਰਹੇ, ਖਾਈ ਜਾ ਰਹੇ, ਦੇਖ ਰਹੇ ਗੇ, ਹਾਂ ਵੀ ਮੋਟੇ ਤੈਂਤੜ ਸੂਮੋ ਰੈਸਲਰ ਬਣ ਗਏ, ਜੋ ਕਿ ਲੜਨ ਦੀ ਵਾਰੀ ਹੈ ਤਾਂ ਉਹ ਵੀ ਨਹੀਂ ਕੀਤਾ ਜਾਏ ਕੁਛ। ਉਦੋਂ 2 ਸਟੈਪ ਨਹੀਂ ਚੱਕੇ ਜਾਂਦੇ ਕਿਉਂਕਿ ਇੰਨਾ ਢਿੱਡ ਕੱਢਿਆ ਹੁੰਦਾ, ਇੱਕ ਤਰ੍ਹਾਂ ਦਾ ਜਿਹੜਾ ਸਾਡਾ ਪੇਟ ਹੁੰਦਾ ਉਹ ਟੈਂਕੀ ਬਣੀ ਹੁੰਦੀ ਹੈ, ਇੰਨਾ ਪੇਟ ਬਾਹਰ ਨਿਕਲਿਆ ਹੁੰਦਾ। ਅਤੇ ਫਿਰ ਅਸੀਂ ਸਮਾਂ ਸ਼ੁਰੂ ਕੀਤਾ, ਆਪਣੀ ਕੁਆਂਟਿਟੀਜ਼ ਨੂੰ ਕੰਟਰੋਲ ਕਰਨਾ ਸ਼ੁਰੂ ਕੀਤਾ, ਮੈਕਰੋਜ਼ ਨੂੰ ਮੈਕਰੋਜ਼ ਨਾਲ ਆਪਣੇ ਮੀਲਸ ਨੂੰ ਬੈਲੈਂਸ ਕਰਨਾ ਸ਼ੁਰੂ ਕੀਤਾ। ਉਹ ਹੀ ਘਰ ਦੀ ਰੋਟੀਆਂ, ਦਾਲ, ਚਾਵਲ ਜੋ ਵੀ ਹੈ ਖਾ ਰਹੇ ਹਾਂ। ਅਤੇ ਇੰਨਾ ਪਤਲੇ ਹੋਣ ਦੀ ਜਰਨੀ ਦੇ ਵਿੱਚ ਅਸੀਂ ਆਪਣੇ ਟੇਸਟ ਬਰਡਸ ਨਾਲ ਵੀ ਖੇਡੇ, ਬਹੁਤ ਵਧੀਆ ਇੰਜੋਏ ਕੀਤਾ, ਬਰਗਰ, ਪੀਜ਼ਾ, ਚੀਟ ਮੀਲਸ ਨੇ ਲੈ ਕੇ ਥੋੜ੍ਹਾ ਥੋੜ੍ਹਾ ਹਫ਼ਤੇ ਦੋ ਹਫ਼ਤੇ ਬਾਅਦ ਥੋੜ੍ਹਾ ਚੱਲਦਾ ਸੀਗਾ। ਐਕਚੁਅਲੀ ਚੀਟ ਮੀਲ ਗਲਤ ਕਹਿ ਰਹੇ ਹੋਗੇ, ਡਿਜ਼ਰਵਿੰਗ ਮੀਲ ਕਹਿ ਰਹੇ ਹੋ, ਇੰਨਾ ਮਿਹਨਤ ਕਰ ਰਹੇ ਹੋ, ਤੁਹਾਨੂੰ ਟ੍ਰੀਟ ਨਾ ਦਿਓ ਤਾਂ ਬੜਾ ਮਾੜਾ ਜਿਹਾ ਫੀਲ ਹੁੰਦਾ। ਚੀਟ ਮੀਲ ਮੈਂ ਤਾਂ ਯੂਜ਼ ਕੀਤਾ ਕਿ ਤਾਂ ਅੱਜ ਕੱਲ੍ਹ ਲੋਕ ਬਹੁਤ ਵਰਡ ਯੂਜ਼ ਕਰ ਰਹੇ, ਜਲਦੀ ਸਮਝ ਆਉਂਦੇ। ਜੇ ਡਿਜ਼ਰਵਿੰਗ ਮੀਲ ਕਹਾਂਗਾ ਲੋਕ ਕਹਿੰਗੇ ਇਹਦਾ ਮਤਲਬ ਕੀ ਹੋਇਆ, ਇੰਨਾ ਵਰਡ ਆ ਰਿਹਾ ਮਾਰਕੀਟ ਵਿੱਚ, ਇਹ ਕੀ ਚੀਜ਼ ਹੈ? ਤੁਸੀਂ ਕਹੋਗੇ ਪੱਗ ਕਿੱਦਾਂ ਬੰਨੀ ਹੋਈ ਆ ਇਸ ਡਰੈਸ ਦੇ ਵਿੱਚ, ਤਾਂ ਤੁਹਾਨੂੰ ਪੂਰੀ ਡਰੈਸ ਦਿਖਾਵਾਂਗੇ ਤਾਂ ਤੁਹਾਨੂੰ ਪਤਾ ਲੱਗੇਗਾ। ਅਸੀਂ ਇੰਸਟਾਗ੍ਰਾਮ 'ਤੇ ਫੋਲੋ ਕਰੋ, ਤੁਹਾਨੂੰ ਉੱਥੇ ਪਤਾ ਲੱਗੇਗਾ ਕਿ ਅਸੀਂ ਇਹ ਵਾਲੀ ਅਚੀਵਮੈਂਟ ਕਿੱਦਾਂ ਲਿੱਤੀ ਹੈ। ਅਸੀਂ ਆਪਣੀ ਸਟੋਰੀਜ਼ ਦੇ ਵਿੱਚ ਸਭ ਕੁਝ ਸ਼ੋਅ ਕਰਦੇ ਹਾਂ, ਕਿੱਦਾਂ ਸਾਡੀ ਜਰਨੀ ਚੱਲ ਰਹੀ ਹੈ ਅਤੇ ਅੱਗੇ ਵੀ ਕਿਤੇ ਚੱਲ ਰਹੀ ਹੈ। ਹਜੇ ਤੱਕ ਅਸੀਂ ਸਿਰਫ ਆਪਣਾ ਫੈਟ ਲੋਸ ਕੀਤਾ, ਆਪਣੀ ਬਾਡੀ ਨੂੰ ਸ਼ੇਪ ਦੇ ਵਿੱਚ ਲੈ ਕੇ ਆਏ ਹਾਂ। ਇਸ ਤੋਂ ਅੱਗੇ ਤੁਹਾਨੂੰ ਪਤਾ ਲੱਗੇਗਾ ਕਿੱਦਾਂ ਕਿੱਦਾਂ ਕੀ ਕੀਤਾ ਅਸੀਂ। ਇੱਕ ਹੋਰ ਗੱਲ, ਮੈਂ ਹਮੇਸ਼ਾ ਨਾ ਤਾਂ ਛੋਟਾ ਲਗਾਂ ਕਿ ਮੇਰੀ ਹਾਈਟ ਘੱਟ ਹੈ, ਤਾਂ ਬੇਸਿਕਲੀ ਮੈਂ ਨਾ ਮੈਂ ਹਮੇਸ਼ਾ ਛੋਟਾ ਲਗਾਂਗਾ, ਵੱਡਾ ਲੱਗਾ, ਹੀ ਇਜ਼ ਮੋਰ ਇਨ ਮਾਸ। ਅਤੇ ਐਕਚੁਅਲੀ ਅਸੀਂ ਦੋਨੋਂ ਤੁਹਾਨੂੰ ਅਲੱਗ ਅਲੱਗ ਬਾਡੀ ਕੈਟੇਗਰੀਜ਼ ਦੇ ਵਿੱਚ ਕਰਕੇ ਦਿਖਾਵਾਂਗੇ, ਦੋ ਜਾਣੇ ਇੱਕੋ ਚੈਨਲ 'ਤੇ, ਦੋ ਅਲੱਗ ਬਾਡੀ ਕੈਟੇਗਰੀਜ਼ ਦੇ ਨਾਲ। ਐਕਚੁਅਲੀ ਕੀ ਗੱਲ ਕੀ ਹੈ, ਇਹਨੂੰ ਜ਼ਿਆਦਾ ਲੀਨ ਰਹਿਣਾ ਪਸੰਦ ਹੈ, ਮੈਨੂੰ ਜ਼ਿਆਦਾ ਬਰਕ ਦੇ ਵਿੱਚ ਰਹਿਣਾ ਪਸੰਦ ਹੈ, ਇਹਨੂੰ ਚਾਹੀਦੇ ਨੇ 6-ਪੈਕ, ਐਬਸ। ਮੈਨੂੰ ਚੱਲਦਾ ਕਿ ਠੀਕ ਹੈ, 2-4 ਨਜ਼ਰ ਆਉਂਦੇ ਨੇ ਐਵਰੇਜ ਬੇਸਿਸ 'ਤੇ, ਮੇਰਾ ਵਾਸਤੇ ਮੋਰ ਦੈਨ ਇਨਫ ਹੈ, ਤਾਂ ਕਰਕੇ ਥੋੜ੍ਹਾ ਜਿਹਾ ਸ਼ਰਿੰਕ ਨਜ਼ਰ ਆਉਂਦਾ। ਅਤੇ ਮੈਂ ਥੋੜ੍ਹਾ ਆਪਣਾ ਫੈਟ ਨਾਲ ਕੈਰੀ ਕਰਦਾ ਵਾਂ, ਕਹਿ ਲਓ ਕਿ ਥੋੜ੍ਹੇ ਕਾਰਬਸ ਇਨਟੇਕ 'ਚ ਆ ਰਹਿੰਦੇ ਆ। ਹੁਣ ਜੇ ਅਸੀਂ ਦੇਖ ਰਹੇ, ਅਸੀਂ ਦੋਨੋਂ ਬ੍ਰਦਰਸ ਹੈਗੇ, ਬਟ ਸਾਡਾ ਬੋਡੀ ਟਾਈਪ ਕੰਪਲੀਟਲੀ ਡਿਫਰੈਂਟ ਹੈ, ਕੰਪਲੈਕਸ ਡਿਫਰੈਂਟ ਹੈ, ਕਲਰ ਡਿਫਰੈਂਟ ਹੈ, ਸਾਡਾ ਬੋਲਣ ਦਾ ਤਰੀਕਾ ਡਿਫਰੈਂਟ ਹੈ। ਅਤੇ ਤੁਸੀਂ ਹਮੇਸ਼ਾ ਇਹ ਚੀਜ਼ ਯਾਦ ਰੱਖੋ ਕਿ ਜਦੋਂ ਤੁਹਾਨੂੰ ਕੋਈ ਡਾਇਟ ਪੈਟਰਨ ਔਨਲਾਈਨ ਮਿਲ ਰਿਹਾ ਜਾਂ ਵਰਕਆਊਟ ਸੈਸ਼ਨ ਮਿਲ ਰਿਹਾ, ਕੁਛ ਮਿਲ ਰਿਹਾ ਦੇਖਣ ਨੂੰ, ਇਹ ਜ਼ਰੂਰ ਸੋਚਣਾ ਕਿ ਉਹ ਤੁਹਾਡੇ ਬੋਡੀ ਟਾਈਪ ਵਾਸਤੇ ਸਹੀ ਹੈ ਕਿ ਨਹੀਂ, ਤੁਹਾਡੇ ਵਾਸਤੇ ਬਣਿਆ ਹੈ ਕਿ ਨਹੀਂ। ਔਨਲਾਈਨ ਪ੍ਰੋਗਰਾਮ ਮਿਲਦੇ ਨੇ, ਬਹੁਤ ਵਧੀਆ ਹੁੰਦੇ ਨੇ, ਬਹੁਤ ਵੱਡੇ ਵੱਡੇ ਲੈਜੈਂਡਸ ਨੇ ਵੀ ਆਪਣੇ ਪ੍ਰੋਗਰਾਮ ਛੱਡੇ ਹੋਏ ਨੇ ਉਸ 'ਤੇ ਔਨਲਾਈਨ। ਬਟ
ਕਿ ਉਹ ਜਿਹੜਾ ਤੁਹਾਡੇ ਉਹਦੇ ਟ੍ਰੇਨਿੰਗ ਪੈਟਰਨਸ ਨੇ ਉਹ ਤੁਹਾਡੀ ਲਾਈਫ ਨੂੰ ਮੈਚ ਕਰ ਰਹੇ ਨੇ, ਤੁਸੀਂ ਇੰਨਾ ਇੰਟੈਂਸ ਜਾਂ ਇੰਨਾ ਲੋਡ ਪਾ ਸਕਦੇ ਹੋ ਬੋਡੀ 'ਤੇ ਕਿ ਉਹ ਤੁਹਾਡੇ ਉਸ ਲੈਵਲ 'ਤੇ ਹੈਗੇ ਆ। ਉਸ ਪ੍ਰੋਗਰਾਮ ਨੇ ਉਹ ਪ੍ਰੋਗਰਾਮ ਔਨਲਾਈਨ ਪਿਆ, ਬਟ ਉਹਨੂੰ ਇਹ ਨਹੀਂ ਪਤਾ ਕਿ ਤੁਸੀਂ ਬਿਗਨਰ ਹੋ, ਇੰਟਰਮੀਡੀਏਟ ਹੋ ਜਾਂ ਤੁਸੀਂ ਐਡਵਾਂਸ ਹੋ ਜਾਂ ਸੁਪਰ ਐਡਵਾਂਸ 'ਤੇ ਚੱਲ ਰਹੇ ਹੋ, ਤੁਸੀਂ ਕਿਸ ਲੈਵਲ 'ਤੇ, ਤੁਹਾਨੂੰ ਕੁਛ ਨਹੀਂ ਪਤਾ। ਇਸੇ ਕਰਕੇ ਹਰ ਇੱਕ ਡਾਇਟ, ਹਰ ਇੱਕ ਟ੍ਰੇਨਿੰਗ ਪੈਟਰਨ, ਪਰਸਨ ਟੂ ਪਰਸਨ, ਬੋਡੀ ਟੂ ਬੋਡੀ ਮੈਟਰ ਕਰਦਾ। ਬਾਕੀ ਤੁਸੀਂ ਸਾਨੂੰ ਸਪੋਰਟ ਕਰੋ ਇੰਸਟਾਗ੍ਰਾਮ, ਫੇਸਬੁੱਕ ਅਤੇ ਯੂਟਿਊਬ 'ਤੇ। ਅਸੀਂ ਤੁਹਾਨੂੰ ਹੋਰ ਮਿਲਦੇ ਰਹਾਂਗੇ ਇੱਦਾਂ ਦੀ ਇਨਫੋਰਮੇਸ਼ਨਲ ਜਾਂ ਫਿਰ ਕਿਸੇ ਵੀ ਤਰੀਕੇ ਦੀ ਮੋਟੀਵੇਸ਼ਨਲ ਵੀਡੀਓਜ਼ ਲੈ ਕੇ। ਉਹਨਾਂ ਸਾਡੀ ਸਿਰਫ ਜਰਨੀ ਸਟਾਰਟ ਹੋਈ ਹੈ, ਤੁਹਾਡੇ ਨਾਲ ਹਾਲੀ ਬਹੁਤ ਹੋਰ ਅੱਗੇ ਵਧਣਾ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਗੁਰੂ ਕਿਰਪਾ।